ਇਹ ਕਾਰਵਾਂ ਸ਼ਹਜ਼ਾਦਿਆ, ਇਹਨੂੰ ਕਹਿੰਦੇ ਨਹੀਂ ਕਾਰਵਾਂ, ਕੰਪਨੀ ਟਾਈਮ ਹੀ ਕੰਪਨੀ ਟਾਈਮ। ਚੈੱਕ ਕਰ, ਇਹ ਫੋਟਾਬਾਸ ਤੋਂ ਆ ਰਿਹਾ ਹੀ ਸ਼ਹਜ਼ਾਦਿਆ ਤੇ ਜਾ ਰਿਹਾ ਹੀ ਨਾਰੋਵਾਲ। ਨਾਨ ਸਟਾਪ ਟਾਈਮ ਹੀ, ਇਹ 24 ਘੰਟਿਆਂ 'ਚ ਫੇਰਾ ਲਾ ਕੇ ਆਉਂਦੀ ਆ। ਬਿਮਾਰ ਨਹੀਂ ਹੋ ਉਸਤਾਦ, ਤੰਦਰੁਸਤ ਨਹੀਂ ਉਸਤਾਦੋ। ਜ਼ਰਾ ਇਹਦਾ ਹਾਰਨ ਚੈੱਕ ਕਰਵਾਓ ਗੱਡੀ ਦਾ। ਹਾਂਜੀ, ਪਛਾਣ ਕਰ ਲੈ ਸ਼ਹਜ਼ਾਦਿਆ, ਇਸ ਹਾਰਨ ਦੀ ਪਛਾਣ ਕਰ ਲੈ। ਅਵੇਸ਼ ਸ਼ਹਜ਼ਾਦੇ ਉੱਤੇ ਬੈਠੇ ਇਹ ਸ਼ਹਜ਼ਾਦਾ ਅਮਲਾ ਹੈਗਾ ਹੀ। ਹਾਂਜੀ, ਬਾਖਲਾਕ ਅਮਲਾ ਹੀ ਤੇ ਲਾਜਵਾਬ ਸਰਵਿਸ ਸੀ। ਗੱਡੀ ਵੇਖ ਤੂੰ, ਮਾਸ਼ਾਅੱਲਾ, ਵੇਖ ਝਮੱਕੇ ਮਾਰਦੀਆਂ ਬੱਤੀਆਂ। ਹਾਂਜੀ ਸ਼ਹਜ਼ਾਦਿਆ, ਖਰਚੇ ਕਰੀਏ ਤੇ ਚਰਚੇ ਹੁੰਦੇ ਨਹੀਂ। ਹਾਂਜੀ ਵੇਖ ਭਾਈ ਹੋਰੀ ਸਵਾਰੀਆਂ ਦਾ ਫੋਨ ਆ ਰਿਹਾ, ਧੜਾ ਧੜ ਫੋਨ ਸੁਣ ਰਹੇ ਨੇ। ਹਾਂਜੀ ਚੈੱਕ ਕਰ ਕਾਰਵਾਈ ਸ਼ਹਜ਼ਾਦਿਆ, ਇਹ ਚੈੱਕ ਕਰ, ਸਾਈਡ ਤੋਂ ਚੈੱਕ ਕਰ। ਹਾਂਜੀ ਕੰਪਨੀ ਟਾਈਮ ਹੀ ਕੰਪਨੀ ਟਾਈਮ, ਨਾਨ ਸਟਾਪ ਟਾਈਮ ਹੀ। ਇਹ ਉਂਝ ਹੀ ਸੋਹਣੀ ਲੱਗਦੀ ਆ ਸਾਡੇ ਰੋਡ 'ਤੇ ਗੱਡੀ, ਮੈਨੂੰ ਤਾਂ ਭਈਆ ਬਹੁਤ ਸੋਹਣੀ ਲੱਗਦੀ। ਹਾਂਜੀ ਰੰਗ ਹੀ ਇਹਦਾ ਤੇ ਮਾਸ਼ਾਅੱਲਾ ਬਹੁਤ ਸੋਹਣਾ ਰੰਗ ਹੈ ਇਹਦਾ। ਗੱਡੀ ਵੀ ਚੰਗੀ ਹੈ ਮਾਸ਼ਾਅੱਲਾ। ਹਾਂਜੀ ਵੇਖ ਅੱਜ ਫਜ਼ਾਵਾਂ 'ਚ ਹੀ ਸਫ਼ਰ ਕਰ ਰਿਹਾ ਜੀ ਅੱਗੇ ਕੈਮਰਾ। ਹਾਂਜੀ ਉਸਤਾਦੋ ਜਾਣ ਲੱਗਿਆ ਇੱਕ ਵਾਰੀ ਫਿਰ ਹਾਰਨ ਜ਼ਰਾ ਨਾ ਪੂਰੇ ਭਾਰ ਨਾਲ ਜ਼ਰਾ ਵਜਾ ਦਿਓ। ਠੀਕ ਹੈ, ਅੱਲਾ ਹਾਫਿਜ਼। ਖੁਸ਼ ਰਹੋ ਉਸਤਾਦ ਜੀ, ਖੁਸ਼ ਰਹੋ। ਅੱਲਾ ਪਾਕ ਤੁਹਾਨੂੰ ਹੱਸਦਿਆਂ ਵਸਦਿਆਂ ਰੱਖੇ। ਜੀਓ ਕਾਰਵਾਂ। ਹਾਂਜੀ ਫੋਟਾਬਾਸ ਤੋਂ ਨਾਰੋਵਾਲ।